ਹੈਲੋ ਦੋਸਤੋ, ਮੇਰੇ ਵੱਲੋਂ ਤੁਹਾਨੂੰ ਬਹੁਤ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ। ਆਸ ਕਰਦੀ ਹਾਂ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਕਾਫੀ ਸਾਨੂੰ ਪ੍ਰੋਬਲਮਾਂ ਹੁੰਦੀਆਂ ਲਾਈਫ ਦੇ ਵਿੱਚ, ਜਿੱਦਾਂ ਖੰਘ ਹੋ ਗਈ, ਜ਼ੁਕਾਮ ਹੋ ਗਿਆ, ਬੁਖਾਰ ਹੋ ਗਿਆ, ਬਹੁਤ ਸਾਰੀਆਂ ਚੀਜ਼ਾਂ ਇਸ ਤਰ੍ਹਾਂ ਸਾਨੂੰ ਆ ਚੁੰਬੜਦੀਆਂ ਜਿੱਦਾਂ ਕਹਿ ਦਈਏ। ਤੇ ਕਾਫੀ ਸਾਨੂੰ ਛੋਟੀਆਂ ਮੋਟੀਆਂ ਗੱਲਾਂ ਦਾ ਸਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਵੇਲੇ ਕੇ ਵੇਲੇ ਦੇਸਾਂ ਪ੍ਰਦੇਸਾਂ ਵਿੱਚ ਸਾਨੂੰ ਕੀ ਕਰਨਾ ਚਾਹੀਦਾ, ਕਿਉਂਕਿ ਕਈ ਵਾਰੀ ਹੁੰਦਾ ਹੈ ਕਿ ਰਾਤ ਨੂੰ ਕੰਮ ਤੋਂ ਆਓ ਜਾਂ ਫਿਰ ਕੰਮ ਤੇ ਹੀ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਹੋ ਗਈ ਆ ਤੇ ਅਚਾਨਕ ਜਲਦੀ ਦਾਣੀ ਅਸੀਂ ਜੀਪੀ ਕੋ ਵੀ ਨਹੀਂ ਜਾ ਸਕਦੇ, ਇੱਦਾਂ ਦੀ ਹਾਲਾਤ ਹੋਏ ਹੁੰਦੇ ਆ। ਇਸ ਤਰ੍ਹਾਂ ਦੀ ਗੱਲਬਾਤ ਹੋ ਜਾਂਦੀ ਆ ਘਰ ਦੇ ਵਿੱਚ ਹੀ ਰਾਤ ਬਰਾਤੇ। ਕਈ ਵਾਰੀ ਸਾਨੂੰ ਬਹੁਤ ਪਰੇਸ਼ਾਨੀ ਹੁੰਦੀ ਆ ਕਿ ਹਾਏ ਹੁਣ ਕੀ ਕੀਤਾ ਜਾਵੇ, ਵੀ ਸਵੇਰ ਨੂੰ ਕੰਮ ਤੇ ਵੀ ਜਾਣਾ ਆ, ਕਿਹਨੂੰ ਪੁੱਛੀਏ, ਕਿਹਨੂੰ ਫੋਨ ਲਾਈਏ, ਕੁਛ ਪਤਾ ਨਹੀਂ ਚੱਲਦਾ। ਤੇ ਸਾਨੂੰ ਛੋਟੀਆਂ ਮੋਟੀਆਂ ਗੱਲਾਂ ਦਾ ਪਤਾ ਹੋਣਾ ਚਾਹੀਦਾ, ਜੋ ਸਦੀਆਂ ਪੁਰਾਣੀਆਂ ਹੁੰਦੀਆਂ ਗੱਲਾਂ, ਉਹਨਾਂ ਨੂੰ ਨੋਟ ਕਰਕੇ ਰੱਖਣਾ ਚਾਹੀਦਾ ਕਿ ਵੇਲੇ ਕੁ ਵੇਲੇ ਅਸੀਂ ਆਪਣੀ ਸਿਹਤ ਦਾ ਕਿਸ ਤਰ੍ਹਾਂ ਖਿਆਲ ਰੱਖ ਸਕਦੇ ਹਾਂ। ਗੱਲ ਕੁਛ ਵੀ ਨਹੀਂ ਹੁੰਦੀ, ਛੋਟੀ ਜੀ ਗੱਲ ਹੁੰਦੀ ਹੈ, ਲੇਕਿਨ ਆਪਾਂ ਬਹੁਤ ਛੇਤੀ ਘਬਰਾ ਜਾਂਦੇ ਆ। ਘਬਰਾਉਣਾ ਨਹੀਂ ਚਾਹੀਦਾ। ਇਸੇ ਕਰਕੇ ਮੈਂ ਥੋੜਾ ਜਿਹਾ ਟਾਈਮ ਤੁਹਾਡੇ ਲਈ ਕੱਢਿਆ ਆ ਕਿ ਅਸੀਂ ਵੇਲੇ ਕੁ ਵੇਲੇ ਛੋਟਾ ਜਿਹਾ ਕੋਈ ਟਿਪਸ ਕਰ ਸਕਦੇ ਹਾਂ ਘਰ ਦੇ ਵਿੱਚ। ਫਿਰ ਵੀ ਤੁਹਾਨੂੰ ਕਿਸੇ ਗੱਲ ਤੋਂ ਮਨਾਹੀ ਆ ਕਿ ਕਈ ਵਾਰੀ ਹੁੰਦਾ ਕਿ ਕਿਸੇ ਨੂੰ ਕੋਈ ਚੀਜ਼ ਨਹੀਂ ਸੈੱਟ ਪੈਂਦੀ ਹੈਗੀ, ਤੇ ਫਿਰ ਕੀ ਹੁੰਦਾ ਹੈ ਕਿ ਤੁਸੀਂ ਸੋਚੋ ਸਮਝੋ ਤੇ ਫਿਰ ਹੀ ਤੁਸੀਂ ਟਿਪਸ ਜਿਹੜਾ ਉਹ ਕਰੋ। ਅੱਜ ਦੇ ਮੇਰੇ ਟਿਪਸ ਨੇ ਖੰਘ ਬਾਰੇ। ਖੰਘ ਕਿੰਨੀ ਤਰ੍ਹਾਂ ਦੀ ਹੁੰਦੀ ਆ, ਬਹੁਤ ਤਰ੍ਹਾਂ ਦੀ ਖੰਘ ਹੁੰਦੀ ਆ। ਤੇ ਖੰਘ ਜਿਹੜੀ ਆ ਉਹ ਸਾਰੀ ਰਾਤ ਸਾਨੂੰ ਸੌਣ ਨਹੀਂ ਦਿੰਦੀ। ਬਹੁਤ ਪ੍ਰੋਬਲਮ ਹੁੰਦੀ ਆ, ਸਾਰੀ ਰਾਤ ਬੈਠ ਕੇ ਕਈ ਵਾਰੀ ਕੱਢਣੀ ਪੈਂਦੀ ਆ, ਇੰਨੀ ਖੰਘ ਹੁੰਦੀ ਆ। ਖੰਘ ਕੇ ਕਾਫੀ ਬੱਖੀਆਂ ਚੜ ਜਾਂਦੀਆਂ ਸਾਡੀਆਂ, ਬਹੁਤ ਬੁਰਾ ਹਾਲ ਹੁੰਦਾ ਆ। ਸੋ ਜੇ ਸਾਨੂੰ ਇਸ ਤਰ੍ਹਾਂ ਦਾ ਹੋ ਗਿਆ ਤੇ ਕੀ ਕੀਤਾ ਜਾਵੇ। ਸਾਡੀ ਕਿਚਨ ਦੇ ਵਿੱਚ ਅਕਸਰ ਛੋਟੀਆਂ ਮੋਟੀਆਂ ਚੀਜ਼ਾਂ ਹੋਇਆ ਕਰਦੀਆਂ। ਮੈਂ ਰੇਡੀਓ ਸਟੇਸ਼ਨ ਤੇ ਵੀ ਦੱਸਦੀ ਹੁੰਦੀ ਆ ਟਿਪਸ ਬਹੁਤ ਸਾਰੇ ਕਿ ਕਿਸੇ ਨਾ ਕਿਸੇ ਦਾ ਭਲਾ ਹੋ ਸਕੇ। ਪਹਿਲਾ ਟਿਪਸ ਇਸ ਤਰ੍ਹਾਂ ਹੈ ਕਿ ਜੇ ਬਹੁਤ ਜ਼ਿਆਦਾ ਖੰਘ ਆਈ ਜਾਂਦੀ ਆ ਹੁੱਥੂ ਜਾਂ ਛਿੜੀ ਜਾਂਦੇ ਆ, ਸਾਹ ਜਾਂ ਨਹੀਂ ਆਉਂਦਾ ਹੈਗਾ, ਤੇ ਕੀ ਕਰਨਾ, ਆਪਾਂ ਲੈਣੇ ਮਣਕੇ ਲੈਣੇ ਆ ਆਪਾਂ। ਤੇ ਮਣਕੇ ਲੈ ਕੇ ਤੇ ਉਹਦੇ ਜਿਹੜੇ ਵਿੱਚ ਬੀ ਹੁੰਦੇ ਆ ਨਾ 3-4, ਉਹ ਕੱਢਣੇ ਆਪਾਂ। ਮਣਕੇ ਦੇ ਬੀ ਕੱਢਣੇ ਆਪਾਂ, ਕੱਢ ਕੇ ਤੇ ਉਹਦੇ ਵਿੱਚ ਅਸੀਂ ਪਾਉਣੀਆਂ ਹੈਗੀਆਂ 3 ਜਾਂ 4 ਕਾਲੀਆਂ ਮਿਰਚਾਂ ਪਾਉਣੀਆਂ ਆ। ਤੇ ਉਹ ਤੁਸੀਂ ਕੀ ਕਰਨਾ ਆ, ਮੂੰਹ ਦੇ ਵਿੱਚ ਰੱਖਣੇ ਆ ਤੇ ਸੌਂ ਜਾਣਾ ਆ। ਇਹਨਾਂ ਤੁਹਾਨੂੰ ਬਹੁਤ ਸਾਰਾ ਆਰਾਮ ਮਿਲੂਗਾ। ਮਣਕੇ ਦੇ ਬੀ ਤੇ 3-4 ਕਾਲੀਆਂ ਮਿਰਚਾਂ, ਇਹ ਤੁਸੀਂ ਚਬਾ ਲਓ, ਮੂੰਹ ਦੇ ਵਿੱਚ ਰੱਖ ਲਓ ਤੇ ਬਸ ਕੀ ਸੌਂ ਜਾਓ। ਤੇ ਇਹਨਾਂ ਤੁਹਾਨੂੰ ਬਹੁਤ ਸਾਰਾ ਆਰਾਮ ਆਊਗਾ। ਇਹ ਸੀ ਮੇਰਾ ਪਹਿਲਾ ਟਿਪ। ਜਦੋਂ ਸਾਨੂੰ ਵੀ ਖੰਘ ਦਾ ਜ਼ੋਰ ਪੈਂਦਾ ਆ, ਦੌਰੇ ਜੇ ਪੈਂਦੇ ਜਿੱਦਾਂ ਕਹਿ ਦਈਏ, ਤੇ ਇਹਨਾਂ ਤੁਹਾਨੂੰ ਬਹੁਤ ਸਾਰਾ ਫਰਕ ਪਊਗਾ। ਕੁਛ ਨਹੀਂ, ਮਣਕਿਆਂ ਦੇ ਬੀ ਕੱਢਣੇ ਆ ਤੇ ਵਿੱਚ 2-4 ਕਾਲੀਆਂ ਮਿਰਚਾਂ ਪਾਉਣੀਆਂ ਆ ਤੇ ਮੂੰਹ ਦੇ ਵਿੱਚ ਰੱਖੋ ਤੇ ਚਬਾਉਂਦੇ ਸੌਂ ਜਾਓ, ਤੇ ਇਹਨਾਂ ਤੁਹਾਨੂੰ ਬਹੁਤ ਸਾਰਾ ਫਰਕ ਪਊਗਾ ਖੰਘ। ਦੂਸਰਾ ਟਿਪਸ ਹੈਗਾ, ਕਾਲੀ ਮਿਰਚ ਤੁਸੀਂ ਬਰੀਕ ਪੀਸੀ ਹੋਈ ਲੈਣੀ ਆ ਤੇ 4 ਗੁਣਾ ਤੁਸੀਂ ਲੈਣਾ ਆ ਗੁੜ। 4 ਗੁਣਾ ਤੁਸੀਂ ਗੁੜ ਲੈ ਕੇ ਤੇ ਕੀ ਕਰਨਾ, ਆਪਾਂ ਇਹਨੂੰ ਮਿਲਾ ਲੈਣਾ ਤੇ ਅੱਧਾ ਗ੍ਰਾਮ ਦੀਆਂ ਤੁਸੀਂ ਗੋਲੀਆਂ ਬਣਾਉਣੀਆਂ, ਛੋਟੀਆਂ ਵੱਟ ਲਿਓ ਗੋਲੀਆਂ। ਤੇ ਫਿਰ ਕੀ, ਇਹ ਗੋਲੀਆਂ ਤੁਸੀਂ 3-4 ਜਿਹੜੀਆਂ ਗੋਲੀਆਂ ਆ ਨਾ ਚੂਸਣੀਆਂ ਆ। ਤੇ ਜੇ ਤੁਹਾਨੂੰ ਕਿਸੇ ਪ੍ਰਕਾਰ ਦੀ ਖੰਘ ਆ ਨਾ, ਉਹ ਹੌਲੀ ਹੌਲੀ ਸਹਿਜੇ ਠੀਕ ਹੁੰਦੀ ਹੋ ਜਾਊਗੀ। ਇਹ ਸੀ ਮੇਰਾ ਦੂਸਰਾ ਟਿਪਸ। ਤੇ ਮੈਂ ਸਖਾਲੇ ਦੱਸੂਗੀ ਜੋ ਸਾਨੂੰ ਪਤਾ ਆ। ਕਾਲੀਆਂ ਮਿਰਚਾਂ ਵੀ ਸਾਡੀ ਰਸੋਈ ਦੇ ਵਿੱਚ ਹੁੰਦੀਆਂ ਆ, ਗੁੜ ਵੀ ਹੁੰਦਾ ਆ, ਤੇ ਜੇ ਮਣਕੇ ਨਹੀਂ ਹੈਗੇ ਤੇ ਮਣਕੇ ਲਿਆ ਕੇ ਰੱਖ ਸਕਦੇ ਆ ਆਪਾਂ। ਤੇ ਐਡੀ ਵੱਡੀ ਗੱਲ ਨਹੀਂ ਹੈਗੀ, ਮਣਕੇ ਸੌਗੀ ਬਹੁਤ ਜਗ੍ਹਾ, ਸਾਰੀ ਜਗ੍ਹਾ ਤੇ ਮਿਲ ਜਾਂਦੀਆਂ, ਇੰਨੀ ਔਖੀ ਨਹੀਂ ਹੁੰਦੀ ਹੈਗੀ। ਆਪਾਂ ਲੈਂਦੇ ਆ ਹੁਣ, ਹੋਰ ਕੀ ਲੈਨੇ ਆ ਆਪਾਂ, ਭੁੰਨੀ ਹੋਈ ਫਟਕੜੀ ਲੈਣੀ ਆ ਆਪਾਂ 100 ਗ੍ਰਾਮ ਤੇ ਦੇਸੀ ਘੀ ਤੇ ਖੰਡ ਲੈਣੀ ਆ 100 ਗ੍ਰਾਮ। ਦੋਨਾਂ ਨੂੰ ਮਿਲਾਣਾ 100 ਗ੍ਰਾਮ ਲੈ ਕੇ, ਭੁੰਨੀ ਹੋਈ ਫਟਕੜੀ ਤੇ ਦੇਸੀ ਘਿਓ ਤੇ ਖੰਡ, ਇਹਨਾਂ ਨੂੰ ਮਿਲਾ ਲੈਣਾ ਚੰਗੀ ਤਰ੍ਹਾਂ। ਤੇ ਇਹ ਮਿਲਾ ਕੇ ਤੇ ਤੁਸੀਂ ਬਰਾਬਰ ਕਰ ਲੈਣਾ ਇਹਨੂੰ, ਤੇ 18 ਪੁੜੀਆਂ ਬਣਾ ਲੈਣੀਆਂ ਇਸ ਦੀਆਂ। 18 ਪੁੜੀਆਂ ਬਣਾ ਲੈਣੀਆਂ ਤੇ 125 ਗ੍ਰਾਮ ਦੁੱਧ ਦੇ ਨਾਲ, ਜੇ ਤੁਸੀਂ ਦੁੱਧ ਪੀ ਸਕਦੇ ਆ ਨਾ, ਦੁੱਧ ਦੇ ਨਾਲ ਇਹ ਪੁੜੀ ਇੱਕ ਰੋਜ਼ ਸੌਣ ਤੋਂ ਸਮੇਂ ਤੁਸੀਂ ਲੈ ਸਕਦੇ ਆ। ਤੇ ਖੰਘ ਜਿਹੜੀ ਆ ਉਹ ਹੌਲੀ ਹੌਲੀ ਠੀਕ ਠਾਕ ਹੋ ਜਾਊਗੀ। ਤੇ ਜੇ ਨਹੀਂ ਤੁਸੀਂ ਦੁੱਧ ਪੀ ਸਕਦੇ ਤੇ 125 ਗ੍ਰਾਮ ਗਰਮ ਪਾਣੀ ਦੇ ਨਾਲ ਇੱਕ ਪੁੜੀ ਰੋਜ਼ ਤੁਸੀਂ ਲਓ ਸੌਣ ਸਮੇਂ। ਤੁਹਾਡੀ ਖੰਘ ਜਿਹੜੀ ਆ ਹੌਲੀ ਹੌਲੀ ਸਹਿਜੇ ਦੂਰ ਹੁੰਦੀ ਹੋ
ਜਾਊਗੀ। ਬੜੇ ਸਖਾਲੇ ਆ, ਬੜੇ ਹੀ ਵਧੀਆ ਆ, ਇਹ ਤੁਸੀਂ ਕਰ ਸਕਦੇ ਆ। ਜੇ ਤੁਹਾਡੀ ਖੰਘ ਬਹੁਤ ਜ਼ਿਆਦਾ ਬਲਗਮ ਆਈ ਜਾਂਦੀ ਆ, ਖੰਗੀ ਜਾਂਦੇ ਆ ਤੁਸੀਂ ਤੇ ਬਹੁਤ ਜ਼ਿਆਦਾ ਜ਼ੋਰ ਆ, ਤਾਂ ਕੀ ਕੀਤਾ ਜਾਵੇ? ਅਸੀਂ ਲੈਨੇ ਆ ਅਦਰਕ ਦਾ ਰਸ। ਅਦਰਕ ਦਾ ਰਸ ਲੈਣਾ ਆ ਤੇ ਉਹ ਤੁਸੀਂ ਕੱਪੜੇ ਦੇ ਵਿੱਚ ਚੰਗੀ ਤਰ੍ਹਾਂ ਖੱਦਰ ਦਾ ਕੱਪੜਾ ਲੈ ਕੇ ਉਹਦੇ ਵਿੱਚ ਰਸ ਕੁੱਟ ਲਿਓ। ਪਹਿਲਾਂ ਅਦਰਕ ਨੂੰ, ਉਹਦਾ ਰਸ ਜਿਹੜਾ ਨਿਚੋੜੋ, ਚੰਗੀ ਤਰ੍ਹਾਂ ਨਿਚੋੜੋ ਤੇ ਫਿਰ ਕੀ ਉਹਦੇ ਵਿੱਚ ਬਰਾਬਰ ਮਾਤਰਾ ਦਾ ਤੁਸੀਂ ਸ਼ਹਿਦ ਮਿਲਾਓ। ਸ਼ਹਿਦ ਵੀ ਜਿਹੜਾ ਉਹ ਤੁਹਾਡਾ ਪਿਓਰ ਹੋਣਾ ਚਾਹੀਦਾ, ਦੇਸੀ ਹੋਣਾ ਚਾਹੀਦਾ ਆ, ਉਹ ਤੁਸੀਂ ਮਿਲਾ ਸਕਦੇ ਆ। ਉਹਨਾਂ ਤੁਹਾਨੂੰ ਕਾਫੀ ਫਰਕ ਪਊਗਾ। ਤੇ ਇਹ ਤੁਸੀਂ ਜੇ ਤੁਹਾਨੂੰ ਬਲਗਮ ਵਾਲੀ ਖੰਘ ਆ ਤਾਂ ਇਹ ਤੁਸੀਂ ਕਰ ਸਕਦੇ ਆ। ਤੇ ਜੇ ਬੱਚਿਆਂ ਨੂੰ ਠੰਡ ਲੱਗ ਗਈ ਆ ਤਾਂ ਤੁਸੀਂ ਇਹ ਜਿਹੜਾ ਮਿਸ਼ਰਣ ਇੱਕ ਉਂਗਲੀ ਜਿਹੜੀ ਆ ਨਾ, ਉਹ ਤੁਸੀਂ ਉਹਨੂੰ ਚਟਾ ਸਕਦੇ ਆ 2-4 ਵਾਰ, ਤੇ ਇਹ ਬੜੀ ਹੀ ਜਲਦੀ ਆਰਾਮ ਆ ਜਾਂਦਾ ਜਦੋਂ ਸਾਨੂੰ ਬਲਗਮ ਵਾਲੀ ਖੰਘ ਹੁੰਦੀ ਆ। ਬਹੁਤ ਸਾਰੇ ਆ ਦੱਸ ਕੇ ਜਾਊਂਗੀ ਮੈਂ, ਤਾਂ ਕਿ ਸਾਨੂੰ ਵੇਲੇ ਕੇ ਵੇਲੇ ਕਰ ਸਕਦੇ ਆ ਆਪਾਂ। ਜੇ ਅਗਰ ਸਾਹ ਦੇ ਨਾਲ ਖੰਘ ਆਈ ਜਾਂਦੀ ਆ, ਸਾਹ ਚੜੀ ਜਾਂਦਾ ਹੈ, ਖੰਘ ਆਈ ਜਾਂਦੀ ਆ, ਤੇ ਕੀ ਕੀਤਾ ਜਾਵੇ? ਆਪਾਂ ਲੈਨੇ ਕਾਲੀ ਮਿਰਚ, ਸੁੰਡ, ਛੋਟੀ ਪੀਪਲ ਅਤੇ ਛੋਟੀ ਇਲਾਇਚੀ। ਇਹਨਾਂ ਨੂੰ ਸਾਰਿਆਂ ਨੂੰ 4-4 ਤੋਲਾ ਕਰ ਲੈਣਾ ਆ ਬਰਾਬਰ ਮਾਤਰਾ ਵਿੱਚ, ਤੇ ਤੁਸੀਂ 8 ਤੋਲਾ ਜਿਹੜਾ ਆ ਉਹਦੇ ਵਿੱਚ ਗੁੜ ਪਾਉਣਾ ਆ। ਸਾਰੀਆਂ ਚੀਜ਼ਾਂ ਨੂੰ ਕੁੱਟ ਪੀ ਲਓ ਤੇ ਇਸ ਵਿੱਚ 1 ਤੋਲਾ ਜਿਹੜਾ ਆ ਇਹ ਸ਼ਾਮ ਸਵੇਰੇ ਤੁਸੀਂ ਇਹ ਲੈ ਸਕਦੇ ਆ। ਇਹਨਾਂ ਤੁਹਾਨੂੰ ਹਰ ਪ੍ਰਕਾਰ ਦੀ ਖੰਘ ਜਿਹੜੀ ਆ ਉਹ ਹਟ ਜਾਊਗੀ, ਦੂਰ ਚਲੀ ਜਾਊਗੀ। ਜੇ ਅਗਰ ਸਾਹ ਚੜੀ ਜਾਂਦਾ ਆ ਤੇ ਜੇ ਦਮੇ ਦਾ ਰੋਗ ਆ, ਉਹ ਵੀ ਹੌਲੀ ਹੌਲੀ ਸਹਿਜੇ ਮੋੜਾ ਪੈ ਜਾਊਗਾ। ਇਹ ਸੀਗੀ ਸਾਹ ਦੇ, ਅਤੇ ਜਦੋਂ ਸਾਹ ਚੜਦਾ ਆ ਤੇ ਖੰਘ ਆਉਂਦੀ ਆ, ਸਾਹ ਚੜੀ ਜਾਂਦਾ, ਖੰਘ ਆਈ ਜਾਂਦੀ ਆ, ਤੇ ਕੀ ਕੀਤਾ ਜਾਵੇ? ਹੁਣ ਆਪਾਂ ਚੱਲਦੇ ਆ ਕਿ ਜੇ ਅਗਰ ਸਧਾਰਨ ਖੰਘ ਹੈਗੀ ਆ, ਤੁਸੀਂ ਲੈਣੀ ਆ ਬਹੇੜੇ ਅਤੇ ਪੀਪਲ। ਬਹੇੜੇ ਅਤੇ ਪੀਪਲ ਦੇ ਚੂਰਨ ਨੂੰ ਸ਼ਹਿਦ ਵਿੱਚ ਮਿਲਾ ਕੇ ਤੁਸੀਂ ਖਾਣਾ ਆ। ਖੰਘ ਜਿਹੜੀ ਆ ਉਹਨੂੰ ਬਹੁਤ ਸਾਰਾ ਲਾਭ ਮਿਲੂਗਾ। ਆਪਾਂ ਹੋਰ ਅੱਗੇ ਚੱਲਦੇ ਆ। ਜੇ ਅਗਰ ਇਮਲੀ ਦੇ ਬੀ ਹੈਗੇ ਆ ਤੁਹਾਡੇ ਕੋਲ, ਤੇ ਉਹ ਤੁਸੀਂ ਭੁੰਨ ਕੇ ਅਤੇ ਪੀ ਕੇ ਸ਼ਹਿਦ ਵਿੱਚ ਮਿਲਾ ਕੇ ਖਾਣ ਨਾਲ ਖੰਘ ਬਹੁਤ ਜਲਦੀ ਠੀਕ ਹੋ ਜਾਂਦੀ ਆ। ਜਿਹੜੀਆਂ ਇਮਲੀ ਦੀਆਂ ਗਿਟਕਾਂ ਹੁੰਦੀਆਂ ਆ, ਕਈ ਵਾਰੀ ਅਸੀਂ ਚਟਣੀ ਬਣਾਉਂਦੇ ਆ ਤੇ ਉਹਦੇ ਵਿੱਚੋਂ ਗਿਟਕਾਂ ਕੱਢ ਕੇ ਅਸੀਂ ਬਿਨ ਦੇ ਵਿੱਚ ਸੁੱਟ ਦਿੰਦੇ ਆ। ਸੁੱਟਣੀਆਂ ਨਹੀਂ ਚਾਹੀਦੀਆਂ, ਉਹ ਵੈਸੇ ਵੀ ਕਾਫੀ ਮਹਿੰਗੀਆਂ ਮਿਲਦੀਆਂ ਇੱਥੇ ਪੈਕਟਾਂ ਦੇ ਵਿੱਚ, ਤੇ ਤੁਸੀਂ ਉਹਨੂੰ ਭੁੰਨ ਕੇ ਤੇ ਵੈਸੇ ਵੀ ਖਾ ਸਕਦੇ ਆ। ਸਾਡੀ ਸਿਹਤ ਲਈ ਬਹੁਤ ਹੀ ਚੰਗੀਆਂ ਹੁੰਦੀਆਂ ਇਮਲੀ ਦੀਆਂ ਗਿਟਕਾਂ। ਤੇ ਇਹਦੇ ਵਿੱਚ ਇਹ ਦੱਸਿਆ ਹੈ ਕਿ ਤੁਸੀਂ ਇਹ ਕਰ ਸਕਦੇ ਆ, ਤੁਹਾਨੂੰ ਬਹੁਤ ਸਾਰਾ ਆਰਾਮ ਆਊਗਾ। ਇਮਲੀ ਜਿਹੜੀ ਆ ਬਹੁਤ ਵਧੀਆ ਚੀਜ਼ ਹੁੰਦੀ ਆ, ਤੇ ਇਹ ਤੁਸੀਂ ਕਰ ਸਕਦੇ ਆ। ਤੇ ਆਪਾਂ ਅੱਗੇ ਹੋਰ ਚੱਲਦੇ ਆ ਕਿ ਹੋਰ ਕੀ ਕਰਨਾ ਚਾਹੀਦਾ। ਆਲਸੀ ਦੇ ਬੀ ਭੁੰਨ ਕੇ ਅਤੇ ਉਹਨੂੰ ਪੀ ਕੇ ਉਹ ਵੀ ਸ਼ਹਿਦ ਵਿੱਚ ਪਾ ਕੇ ਤੁਸੀਂ ਖਾਓਗੇ ਤੇ ਤੁਹਾਨੂੰ ਬਹੁਤ ਸਾਰਾ ਆਰਾਮ ਮਿਲੂਗਾ। ਜਦੋਂ ਸਾਨੂੰ ਬਹੁਤ ਸਾਰੀ ਖੰਘ ਆਉਂਦੀ ਹੈ, ਹੁੱਥੂ ਜਿਹੇ ਛਿੜਦੇ ਆ, ਤੇ ਕਾਫੀ ਦੱਸ ਕੇ ਜਾਵਾਂਗੇ ਆਪਾਂ ਕਿ ਤਾਂ ਕਿ ਅਸੀਂ ਵੇਲੇ ਕਰ ਸਕਦੇ ਆ। ਇੱਕ ਅੱਧਾ ਲਿਖ ਕੇ ਰੱਖ ਲੈਣਾ ਚਾਹੀਦਾ ਆ। ਜਿਹੜੇ ਔਖੇ ਆ ਉਹ ਮੈਂ ਨਹੀਂ ਦੱਸੂਗੀ, ਤਾਂ ਕਿ ਸਾਨੂੰ ਜਿਹੜੀਆਂ ਚੀਜ਼ਾਂ ਨਹੀਂ ਮਿਲ ਸਕਦੀਆਂ, ਨਹੀਂ ਪਤਾ ਹੈਗਾ, ਉਹਨਾਂ ਦਾ ਕੋਈ ਫਾਇਦਾ ਨਹੀਂ ਹੈਗਾ। ਕਿਉਂਕਿ ਪਹਿਲਾਂ ਜ਼ਮਾਨੇ ਗਏ ਜਿਹੜੀਆਂ ਜੜੀਆਂ ਬੂਟੀਆਂ ਬੜੀ ਆਸਾਨੀ ਨਾਲ ਮਿਲ ਜਾਂਦੀਆਂ ਸੀਗੀਆਂ, ਤੇ ਹੁਣ ਕਾਫੀ ਪ੍ਰੋਬਲਮ ਆ ਕਿ ਕਿਸੇ ਨੇ ਕਿਤੇੋਂ ਮਿਲ ਵੀ ਸਕਦੀਆਂ ਆ। ਜਿਹੜੀਆਂ ਬਹੁਤ ਪੁਰਾਣੀਆਂ ਸ਼ਾਪਾਂ ਹੁੰਦੀਆਂ ਆ, ਇੰਡੀਆ ਦੇ ਵਿੱਚ ਤਾਂ ਸ਼ਾਇਦ ਮਿਲ ਸਕਦੀਆਂ, ਉੱਥੇ ਦੀ ਤਾਂ ਮੈਂ ਗਾਰੰਟੀ ਲੈਂਦੀ ਆ। ਲੇਕਿਨ ਜਿੱਦਾਂ ਕਿ ਇੰਗਲੈਂਡ ਦੇ ਵਿੱਚ, ਜਿੱਦਾਂ ਬਾਹਰਲੇ ਦੇਸ਼ਾਂ ਦੇ ਵਿੱਚ, ਉਹ ਵੀ ਕਿਤੇ ਜੇ ਕੋਈ ਪੁਰਾਣੀ ਸ਼ਾਪ ਹੋਈ, ਉੱਥੇ ਸ਼ਾਇਦ ਹੀ ਮਿਲ ਸਕਦੀਆਂ ਆ ਜੜੀਆਂ ਬੂਟੀਆਂ ਬਹੁਤ ਪੁਰਾਣੀਆਂ, ਨਹੀਂ ਤਾਂ ਬੜੀ ਵੀ ਮੁਸ਼ਕਿਲ ਜੀ ਹੋ ਜਾਂਦੀ ਆ। ਆਪਾਂ ਲੈਨੇ ਹੁਣ ਕਾਲੀ ਮਿਰਚ ਤੇ ਮਲੱਠੀ, ਇਹਨਾਂ ਨੂੰ ਭੁੰਨ ਲੈਣਾ ਆਪਾਂ ਬਰਾਬਰ, ਤੇ ਵਿੱਚ ਮਿਸ਼ਰੀ ਜਿਹੜੀ ਆ ਉਹ ਮਿਲਾਉਣੀ ਆ। ਤੇ ਛੋਲਿਆਂ ਦੇ ਦਾਣੇ, ਜਿਹੜਾ ਛੋਲੇ ਦੇ ਦਾਣੇ ਹੁੰਦੇ, ਉਸ ਬਰਾਬਰ ਆਪਾਂ ਗੋਲੀਆਂ ਉਹਦੀਆਂ ਬਣਾਉਣੀਆਂ ਆ, ਤੇ 2 ਗੋਲੀਆਂ ਜਿਹੜੀਆਂ ਰਾਤ ਨੂੰ ਚੂਸਣੀਆਂ ਤੁਸੀਂ, ਤੇ ਖੰਘ ਜਿਹੜੀ ਆ ਉਹ ਬਹੁਤ ਜਲਦੀ ਖਤਮ ਹੋ ਜਾਂਦੀ ਆ, ਬਹੁਤ ਛੇਤੀ, ਜਾਨੀ ਕਿ ਆਰਾਮ ਤੁਹਾਨੂੰ ਆ ਜਾਊਗਾ। ਹੁਣ ਚੱਲਦੇ ਆ, ਆਪਾਂ ਲੈਨੇ ਆ ਅਨਾਰ ਦੇ ਛਿਲਕੜ ਲੈਣੇ ਆ, ਤੇ ਉਹ ਜਿਹੜੀ ਆ ਲੂਣ ਦੀ ਡਲੀ, ਇੱਕ ਲੈਣੀ ਲੂਣ ਦੀ ਡਲੀ ਤੇ ਅਨਾਰ ਦੇ ਛਿਲਕੜ। ਇਹਨੂੰ ਵੀ ਤੁਸੀਂ ਮੂੰਹ ਦੇ ਵਿੱਚ ਜਦੋਂ ਰੱਖ ਕੇ ਚੂਸੋਗੇ ਤਾਂ ਬਹੁਤ ਸਾਰਾ ਲਾਭ ਮਿਲੂਗਾ। ਅਨਾਰ ਦੇ ਛਿਲਕੜ ਜਿਹੜੇ ਆ, ਵਿੱਚੋਂ ਤੁਸੀਂ ਬੀ ਤਾਂ ਤੁਸੀਂ ਜਿਹੜੇ ਹੁੰਦੇ ਆ ਉਹ ਸੀਡਸ ਉਹ ਕੱਢ ਕੇ ਖਾ ਲਈਦੇ ਆ, ਜੂਸ ਬਣਾ ਕੇ ਪੀ ਲਈਦਾ ਆ, ਪਰ ਜਿਹੜੇ ਛਿਲਕੜ ਆ ਅਸੀਂ ਬਿਨ ਦੇ ਵਿੱਚ ਫਟਾਫਟ ਸੁੱਟ ਦਿੰਦੇ ਆ, ਉਹ ਨਹੀਂ ਸੁੱਟਣੇ ਚਾਹੀਦੇ। ਛਿਲਕੜ ਜਿਹੜੇ ਆ ਉਹ ਸੁੱਕਣੇ ਪਾ ਦਿਓ, ਸੁਕਾ ਕੇ ਰੱਖੋ, ਤੁਹਾਡੇ ਬਹੁਤ ਸਾਰੇ ਕੰਮ ਆਉਂਦੇ ਆ। ਉਹ ਛਿਲਕੜ ਜਿਹੜੇ ਆ ਬਹੁਤ ਹੀ ਗੁਣਕਾਰੀ ਹੁੰਦੇ ਨੇ, ਅਨਾਰ ਦੇ ਛਿਲਕੜ। ਅੱਗੇ ਆਪਾਂ ਹੋਰ ਚੱਲਦੇ ਆ। ਖੰਘ ਬਾਰੇ ਮੇਰੇ ਟਿਪਸ ਚੱਲਦੇ ਪਏ ਨੇ। ਅਸੀਂ ਲੈਣੇ ਖਾਸ ਦੇ ਦਾਣੇ ਲੈਣੇ ਆ, ਉਹਨੂੰ ਅਸੀਂ ਭੁੰਨਣਾ ਆ, ਚੰਗੀ ਤਰ੍ਹਾਂ ਭੁੰਨਣਾ ਆ, ਤੇ ਪੀ ਲੈਣਾ ਆ। ਥੋੜਾ ਜਿਹਾ ਕਾਲਾ ਲੂਣ ਤੇ ਕਾਲੀ ਮਿਰਚ ਮਿਲਾਉਣੀ ਆ। ਇਹ ਤੁਸੀਂ 2-2 ਗ੍ਰਾਮ ਦਿਨ ਵਿੱਚ 2-3 ਵਾਰ ਖਾਣੇ ਦੇ ਨਾਲ ਤੁਹਾਡੀ ਖੰਘ ਜਿਹੜੀ ਆ ਬਹੁਤ ਜਲਦੀ ਠੀਕ ਹੋ ਜਾਊਗੀ। ਹੁਣ ਚੱਲਦੇ ਆ ਸੁੱਕੀ ਖੰਘ ਇੰਨੀ ਤੰਗ ਕਰਦੀ ਆ ਨਾ, ਬਹੁਤ ਤੰਗ ਕਰਦੀ ਆ, ਬਹੁਤ ਜ਼ਿਆਦਾ ਤੰਗ ਕਰਦੀ ਆ। ਤਾਂ ਸੋਚ ਸਮਝ ਕੇ ਚਿਪਸ ਕ੍ਰਿਪਸ ਖਾ ਕੇ
ਤੁਸੀਂ ਇੱਕਦਮ ਕੋਕ ਜਾਂ ਪਾਣੀ ਪੀ ਲੈਂਦੇ ਆ ਤੇ ਫਿਰ ਗਲਾ ਜਿਹੜਾ ਖਰਾਬ ਹੋ ਜਾਂਦਾ ਤੇ ਖੰਘ ਜਿਹੜੀ ਆ ਉਹ ਸੁੱਕੀ ਆਈ ਜਾਂਦੀ ਤੇ ਬਹੁਤ ਹੀ ਜ਼ਿਆਦਾ ਪ੍ਰੋਬਲਮ ਹੁੰਦੀ ਆ। ਆਪਾਂ ਲੈਂਦੇ ਆ ਮਣੱਕੇ ਤੇ ਮਿਸ਼ਰੀ ਮਿਲਾ ਕੇ ਨਾ ਤੁਸੀਂ ਇਹ ਖਾ ਸਕਦੇ ਆ। ਇਹਨਾਂ ਤੁਹਾਨੂੰ ਬਹੁਤ ਸਾਰਾ ਆਰਾਮ ਆਊਗਾ। ਜਦੋਂ ਸਾਡੀ ਸੁੱਕੀ ਖੰਘ ਹੁੰਦੀ ਹੈ ਹੌਲੀ ਹੌਲੀ ਸਹਿਜੇ ਦੂਰ ਹੋ ਜਾਊਗੀ। ਬਹੁਤ ਹੀ ਸੁਖਾਲਾ ਆ ਮਣੱਕੇ ਅਤੇ ਮਿਸ਼ਰੀ, ਇਹ ਤੁਸੀਂ ਲੈ ਸਕਦੇ ਆ। ਇਹਨਾਂ ਤੁਹਾਨੂੰ ਕੋਈ ਅਲਰਜੀਕ ਨਹੀਂ ਹੋਣੀ, ਕੋਈ ਕੁਛ ਨਹੀਂ ਹੋਣਾ, ਕੋਈ ਇਹਦੇ ਵਿੱਚ ਕੈਮੀਕਲ ਨਹੀਂ ਹੈਗੇ ਤੇ ਬਹੁਤ ਹੀ ਵਧੀਆ ਇਹ ਵੀ ਟਿਪਸ ਹੈਗਾ ਆ। ਹੁਣ ਲੈਨੇ ਆਪਾਂ ਆਦਕਰ ਅਤੇ ਤੁਲਸੀ ਦੇ ਪੱਤੇ। ਆਦਕਰ ਅਤੇ ਤੁਲਸੀ ਦੇ ਪੱਤੇ ਦਾ ਰਸ ਕੱਢਣਾ। ਆਪਾਂ ਕਿੰਨਾ ਕੱਢਣਾ? 6 ਗ੍ਰਾਮ ਕੱਢਣਾ ਤੇ 6 ਗ੍ਰਾਮ ਇਹਦੇ ਵਿੱਚ ਮਿਲਾਉਣਾ ਹੈਗਾ ਸ਼ਹਿਦ। ਇਹ ਤੁਸੀਂ ਲੈ ਸਕਦੇ ਆ 2-3 ਵਾਰ ਤੇ ਸੁੱਕੀ ਖੰਘ ਜਿਹੜੀ ਆ ਉਹ ਹੌਲੀ ਹੌਲੀ ਸਹਿਜੇ ਦੂਰ ਹੋ ਜਾਊਗੀ। ਥੋੜਾ ਜਿਹਾ ਟਾਈਮ ਤਾਂ ਲੱਗਦਾ ਹੁੰਦਾ ਕਿਸੇ ਗੱਲਬਾਤ ਨੂੰ, ਲੇਕਿਨ ਤੁਸੀਂ ਕਰੋ, ਤੁਹਾਨੂੰ ਬਹੁਤ ਜਲਦੀ ਆਰਾਮ ਆਊਗਾ, ਰਿਜ਼ਲਟ ਬਹੁਤ ਜਲਦੀ ਮਿਲ ਜਾਊਗਾ। ਆਪਾਂ ਲੈਨੇ ਹੁਣ 20 ਗ੍ਰਾਮ ਤੁਲਸੀ ਦੇ ਸੁੱਕੇ ਪੱਤੇ ਤੇ 20 ਗ੍ਰਾਮ ਜਵੈਣ, 10 ਗ੍ਰਾਮ ਕਾਲਾ ਲੂਣ, ਇਹ ਮਿਲਾ ਲੈਣਾ ਤੇ ਚੂਰਨ ਬਣਾ ਲੈਣਾ ਆ। 3 ਗ੍ਰਾਮ ਚੂਰਨ ਜਿਹੜਾ ਆ ਕੋਸੇ ਪਾਣੀ ਨਾਲ ਲੈਣਾ ਆ ਤੇ ਖੰਘ ਜਿਹੜੀ ਆ, ਖੰਘ ਦਾ ਰੋਗ ਜਿਹੜਾ ਆ ਇਹ ਹੌਲੀ ਹੌਲੀ ਸਹਿਜੇ ਦੂਰ ਹੋ ਜਾਊਗਾ। ਆਪਾਂ ਅੱਗੇ ਚੱਲਦੇ ਆ ਕਿ ਹੋਰ ਸਾਨੂੰ ਕੀ ਕਰਨਾ ਚਾਹੀਦਾ ਆ। ਜੇ ਕੁਛ ਵੀ ਨਹੀਂ ਸਮਝ ਆਉਂਦੀ ਤੇ ਆਪਾਂ ਲੈਨੇ ਆ 100 ਗ੍ਰਾਮ ਗਰਮ ਜਲੇਬੀ। 100 ਗ੍ਰਾਮ ਗਰਮ ਜਲੇਬੀ ਲੈਣੀ ਆ। 400 ਗ੍ਰਾਮ ਦੁੱਧ ਦੇ ਵਿੱਚ ਤੁਸੀਂ ਪਾ ਕੇ ਉਹ ਖਾਓ ਤੇ ਜਿਹੜੀ ਖੰਘ ਆ ਉਹਨੂੰ ਲਾਭ ਹੋਊਗਾ। ਇਹ ਵੀ ਦੇਖੋ ਕਿੰਨਾ ਵਧੀਆ, ਨਾਲੇ ਤਾਂ ਜਲੇਬੀਆਂ ਖਾਣੇ ਨੂੰ ਮਿਲੂਗੀਆਂ ਤੇ ਨਾਲੇ ਦੁੱਧ ਹੁੰਦਾ ਆ ਉਹਦੇ ਵਿੱਚ, ਤੇ ਇਹ ਤੁਸੀਂ ਬਹਾਨੇ ਨਾਲ ਲੈ ਸਕਦੇ ਆ। ਇਹਨਾਂ ਤੁਹਾਨੂੰ ਬਹੁਤ ਸਾਰਾ ਆਰਾਮ ਮਿਲੂਗਾ। ਹੁਣ ਲੈਣੇ ਆਪਾਂ ਤੇਲ ਅਤੇ ਮਿਸ਼ਰੀ ਲੈਣੀ ਆ। ਇਹਨੂੰ ਉਬਾਲ ਲੈਣਾ ਚੰਗੀ ਤਰ੍ਹਾਂ ਤੇ ਇਹ ਵੀ ਤੁਸੀਂ ਪੀਓ, ਪਾਣੀ ਵਿੱਚ ਉਬਾਲ ਲਿਓ ਤੇਲ ਅਤੇ ਮਿਸ਼ਰੀ, ਤੇ ਇਹ ਜਿਹੜੀ ਸੁੱਕੀ ਖੰਘ ਆ ਇਹਦੇ ਨਾਲ ਖਤਮ ਹੋ ਜਾਂਦੀ ਆ ਬਹੁਤ ਹੀ ਜਲਦੀ। ਤੇ ਜੇ ਅਗਰ ਤੁਹਾਨੂੰ ਬਹੁਤ ਪੁਰਾਣੀ ਖੰਘ ਆ, ਹਟਣ ਦਾ ਨਾਮ ਹੀ ਨਹੀਂ ਲੈਂਦੀ, ਕੋਈ ਟਿਪਸ ਨਹੀਂ ਕੋਈ ਅਸਰ ਕਰਦਾ, ਕੋਈ ਦਵਾਈ ਨਹੀਂ ਅਸਰ ਕਰਦੀ, ਤੇ ਫਿਰ ਤੁਸੀਂ ਲੈਣਾ ਹੈਗਾ ਤੁਲਸੀ ਦਾ ਰਸ ਲੈਣਾ ਆ ਤੇ ਆਦਕਰ ਤੇ ਜਿਹੜਾ ਪਾਨ ਦਾ ਰਸ, ਕਾਲੀ ਮਿਰਚ ਤੇ ਕਾਲਾ ਲੂਣ ਅਤੇ ਸ਼ਹਿਦ ਮਿਲਾ ਕੇ ਤੁਸੀਂ ਖਾਣਾ ਆ। ਇਹਨਾਂ ਖੰਘ ਨੂੰ ਬਹੁਤ ਜਲਦੀ ਆਰਾਮ ਆ ਜਾਣਾ ਆ ਜੇ ਅਗਰ ਬਹੁਤ ਪੁਰਾਣੀ ਖੰਘ ਆ। ਆਪਾਂ ਹੋਰ ਚੱਲਦੇ ਆ। ਜੇ ਕੁਛ ਵੀ ਨਹੀਂ ਸਮਝ ਲੱਗਦੀ ਤੇ ਸਾਡੇ ਘਰ ਕੇਲੇ ਵੀ ਪਏ ਹੁੰਦੇ ਆ। ਕੇਲੇ ਦਾ ਸ਼ਰਬਤ ਬਣਾਓ, 2 ਚਮਚੇ ਉਹਦੇ ਲੈਣੇ ਸਟਾਰਟ ਕਰੋ। ਉਹਦੇ ਨਾਲ ਵੀ ਤੁਹਾਨੂੰ ਜਿਹੜੀ ਬਹੁਤ ਪੁਰਾਣੀ ਖੰਘ ਆ ਉਹ ਹੌਲੀ ਹੌਲੀ ਸਹਿਜੇ ਠੀਕ ਹੁੰਦੀ ਹੋ ਜਾਊਗੀ। ਤਾਂ ਹੋਰ ਆਪਾਂ ਚੱਲਦੇ ਆ ਕਿ ਔਲਿਆਂ ਦਾ ਜਿਹੜਾ ਚੂਰਨ ਆ ਤੇ ਮਿਸ਼ਰੀ ਮਿਲਾ ਕੇ ਨਾ ਤੁਸੀਂ ਪਾਣੀ ਦੇ ਨਾਲ ਤੁਸੀਂ ਇਹ ਖਾਣਾ। ਜੇ ਬਹੁਤ ਸਾਰੀ ਪੁਰਾਣੀ ਖੰਘ ਆ ਉਹਨਾਂ ਆਰਾਮ ਆ ਜਾਊਗਾ। ਬਹੁਤ ਹੀ ਸਕਾਲਾ ਆ। ਔਲਿਆਂ ਦਾ ਚੂਰਨ ਅਤੇ ਮਿਸ਼ਰੀ, ਇਹਨਾਂ ਦਾ ਤੁਸੀਂ ਦੋਨਾਂ ਨੂੰ ਮਿਲਾ ਲੈਣਾ ਤੇ ਪਾਣੀ ਦੇ ਨਾਲ ਖਾ ਲੈਣਾ ਆ। ਇਹ ਔਲੇ ਸੁੱਕੇ ਮਿਲ ਜਾਂਦੇ ਆ, ਜਿਹਨੂੰ ਆਮਲੇ ਵੀ ਕਹਿ ਦਿੰਦੇ ਆ, ਨਹੀਂ ਤਾਂ ਫਿਰ ਤੁਸੀਂ ਬਹੁਤ ਸਾਰੇ ਕਈ ਵਾਰੀ ਸਾਰੇ ਪਾਸੇ ਆਏ ਹੁੰਦੇ ਆ ਤਾਂ ਤੁਸੀਂ ਫਰੈਸ਼ ਔਲੇ ਲੈ ਕੇ ਆਪ ਗਿਟਕ ਕੱਢ ਕੇ ਸੁੱਟ ਦਿਓ ਤੇ ਉਹਦੇ ਜਿਹੜੇ ਸਕਿਨ ਆ ਉਹ ਤੁਸੀਂ ਕੱਟ ਕੇ ਸੁਕਾ ਲਓ ਛੋਟੇ ਕਰਕੇ। ਉਹ ਵੇਲੇ ਕੰਮ ਆਉਣਗੇ ਤੁਹਾਡੇ। ਜੇ ਅਗਰ ਕਫ ਅਤੇ ਖੰਘ ਆਈ ਜਾਂਦੀ ਹੈ, ਕਫ ਬਹੁਤ ਹੋਈ ਜਾਂਦੀ ਆ, ਖੰਘ ਆਈ ਜਾਂਦੀ ਆ, ਤੇ ਤੁਸੀਂ ਲੈਣੀ ਹੈ ਸੁੱਕੀ ਗਿਰੀ ਨੂੰ ਬਰੀਕ ਕੁੱਟ ਕੇ ਤੇ ਪਾਣੀ ਦੇ ਵਿੱਚ ਪੀਸ ਲੈਣਾ ਤੇ ਛਾਣ ਲੈਣਾ। ਇਸ ਪਾਣੀ ਨੂੰ ਤੁਸੀਂ ਖਾਣਾ ਆ। ਜੇ ਅਗਰ ਫੇਫੜਿਆਂ ਨੂੰ ਰੋਗ ਲੱਗਿਆ ਹੋਇਆ ਆ ਤੇ ਉਹਨੂੰ ਵੀ ਲਾਭ ਮਿਲੂਗਾ। ਅਸੀਂ ਲੈਨੇ ਆ 20 ਗ੍ਰਾਮ ਮਹਿੰਦੀ ਦਾ ਰਸ ਤੇ 10 ਗ੍ਰਾਮ ਹਲਦੀ, ਇਹ 5 ਗ੍ਰਾਮ ਗੁੜ ਪਾ ਕੇ ਤੁਸੀਂ ਇਹ ਖਾਣਾ ਹੈ। ਇਹਨਾਂ ਵੀ ਤੁਹਾਨੂੰ ਬਹੁਤ ਸਾਰਾ ਆਰਾਮ ਆਊਗਾ ਤੇ ਕਫ ਜਿਹੜਾ ਪਤਲਾ ਹੋ ਕੇ ਬਾਹਰ ਨਿਕਲ ਜਾਊਗਾ। ਕਈ ਵਾਰੀ ਸਟਕ ਹੋ ਜਾਂਦਾ ਆ, ਨਾ ਉਹ ਅੰਦਰ ਹੁੰਦਾ ਨਾ ਬਾਹਰ ਹੁੰਦਾ, ਤੇ ਛਾਤੀ ਤੇ ਕਾਫੀ ਕਫ ਜਿਹੜਾ ਜੰਮ ਜਾਂਦਾ ਆ, ਉਹਨਾਂ ਤੁਹਾਨੂੰ ਬਹੁਤ ਸਾਰਾ ਆਰਾਮ ਮਿਲੂਗਾ। ਅਸੀਂ ਲੈਨੇ 1 ਮਾਸਾ ਮਲੱਠੀ ਦਾ ਚੂਰਨ ਤੇ ਸ਼ਹਿਦ, ਇਹ ਵੀ ਤੁਸੀਂ ਮਿਲਾਓ, ਚੰਗੀ ਤਰ੍ਹਾਂ ਮਿਲਾਓ। 1 ਮਾਸਾ ਮਲੱਠੀ ਦਾ ਚੂਰਨ ਤੇ ਸ਼ਹਿਦ, ਇਹ ਤੁਸੀਂ ਚੰਗੀ ਤਰ੍ਹਾਂ ਖਾਣਾ ਆ ਤੇ ਥੋੜਾ ਜਿਹਾ ਛਾਤੀ ਤੇ ਲਾਉਣਾ ਆ ਤੇ ਜੰਮਿਆ ਹੋਇਆ ਕਫ ਜਿਹੜਾ ਆ ਉਹ ਬਾਹਰ ਨਿਕਲ ਜਾਊਗਾ। ਇੱਕ ਵਾਰੀ ਫੇਰ ਦੱਸਦੀ ਆ, ਕਈ ਵਾਰੀ ਕਫ ਸਾਡੇ ਬਹੁਤ ਜੰਮਿਆ ਹੁੰਦਾ ਛਾਤੀ ਤੇ, ਉਹਦੇ ਲਈ ਸਾਨੂੰ ਕੀ ਕਰਨਾ ਚਾਹੀਦਾ? 1 ਮਾਸਾ ਤੁਸੀਂ ਮਲੱਠੀ ਦਾ ਚੂਰਨ ਸ਼ਹਿਦ ਦੇ ਨਾਲ ਤੁਸੀਂ ਖਾਣਾ ਆ ਤੇ ਨਾਲ ਹੀ ਛਾਤੀ ਤੇ ਜਿਹੜਾ ਜੰਮਿਆ ਹੋਇਆ ਆ ਕਫ ਉਹ ਬਾਹਰ ਆ ਜਾਊਗਾ। ਅੱਗੇ ਚੱਲਦੇ ਆ। ਬਿਨਾਂ ਖੰਘ ਤੇ ਕਫ ਜਿਹੜਾ ਵਧਿਆ ਹੋਇਆ ਤਾਂ ਤੁਸੀਂ ਲੈਣਾ
ਨਾਗ ਵੇਲ ਦਾ ਪਾਨ ਅਤੇ ਤੁਲਸੀ ਦੇ ਪੱਤੇ, ਇਹਨਾਂ ਦਾ ਰਸ ਕੱਢਣਾ ਆ ਤੁਸੀਂ ਤੇ ਸ਼ਹਿਦ ਦੇ ਨਾਲ ਮਿਲਾ ਕੇ ਇਹ ਖਾਣਾ ਆ। ਤੇ ਜਿਹੜਾ ਜਿਲੇ ਤੁਸੀਂ ਇਹ ਪੀਓਗੇ ਤਾਂ ਕਫ ਦਾ ਨਸ਼ਟ ਜਿਹੜਾ ਉਹ ਹੋ ਜਾਂਦਾ ਆ। ਬਹੁਤ ਭੈੜੀਆਂ ਬਿਮਾਰੀਆਂ ਹੁੰਦੀਆਂ, ਕਫ ਜੰਮ ਜਾਣਾ, ਖੰਘ ਆਉਣੀ, ਤੇ ਕਾਫੀ ਟਾਈਮ ਤੱਕ, ਲੌਂਗ ਟਾਈਮ ਤੱਕ ਰਹਿੰਦਾ, ਹਟਣ ਦਾ ਨਾਮ ਨਹੀਂ ਲੈਂਦਾ, ਬੰਦੇ ਦੀ ਹੋਸ਼ ਦਿੰਦਾ ਭਲਾ, ਤੇ ਇਹਨੂੰ ਨਹੀਂ ਹੋਣਾ ਚਾਹੀਦਾ। ਤੇ ਇਹਦਾ ਛੇਤੀ ਹੀ ਇਲਾਜ ਵੀ ਕਰਾ ਲੈਣਾ ਚਾਹੀਦਾ ਆ। ਤੇ ਤੁਸੀਂ ਛੋਟੇ ਛੋਟੇ ਟਿਪਸ ਜਦੋਂ ਜੜ ਤੋਂ ਫੜਦੇ ਆ ਕੋਈ ਵੀ ਬਿਮਾਰੀ ਬਦਲ ਨਹੀਂ ਦਿੰਦੇ ਤੇ ਛੇਤੀ ਆਰਾਮ ਤੁਹਾਨੂੰ ਮਿਲ ਸਕਦਾ ਆ। ਜਦੋਂ ਅਸੀਂ ਦੇਖਦੇ ਆ ਕਿ ਅੱਜ ਜਾਂਦੇ ਆ, ਕੱਲ ਜਾਂਦੇ ਆ, ਪਰਸੋਂ ਦੇਖਦੇ ਆ, ਇਹ ਕਰਦੇ ਆ ਉਹ ਜਿਹੜੀ ਬਿਮਾਰੀ ਆ ਉਹ ਵੱਧ ਜਾਂਦੀ ਆ। ਉਹ ਬਹੁਤ ਜਿਹੜੀਆਂ ਬਿਮਾਰੀਆਂ ਨੂੰ ਸੱਦਾ ਦਿੰਦੀ ਆ, ਟੀਵੀ ਹੋ ਗਈ, ਦਮਾ ਹੋ ਗਿਆ, ਪਤਾ ਨਹੀਂ ਕਿਹੜੀਆਂ ਕਿਹੜੀਆਂ ਬਿਮਾਰੀਆਂ ਨੂੰ ਹੋਰ ਨਾਲ ਲੈ ਆਉਂਦੀ ਆ। ਛੋਟੀ ਜਿਹੀ ਖੰਘ ਤੋਂ ਬਹੁਤ ਵੱਡੀ ਲੰਬੀ ਕਹਾਣੀ ਹੋ ਜਾਂਦੀ ਆ। ਜੇ ਅਗਰ ਸਾਹ ਦੇ ਨਾਲ ਖੰਘ ਹੋਈ ਜਾਂਦੀ ਆ ਤਾਂ ਕੀ ਕੀਤਾ ਜਾਵੇ? ਆਪਾਂ ਲੈਨੇ ਰੀਠੇ ਦੇ ਜਿਹੜੇ ਛਿਲਕੜ ਹੁੰਦੇ ਆ, ਉਹਨੂੰ ਚੰਗੀ ਤਰ੍ਹਾਂ ਤੁਸੀਂ ਰੀਠੇ ਦੀ ਛਿੱਲ ਜਿਹੜੀ ਹੁੰਦੀ ਆ ਉਹ ਤੁਸੀਂ ਖਾਣੀ ਆ। ਛਾਤੀ ਤੇ ਜੰਮਿਆ ਹੋਇਆ ਜਿਹੜਾ ਕਫ ਆ ਉਹ ਖਤਮ ਹੋ ਜਾਂਦਾ ਆ। ਜਿਹੜੀ ਰੀਠੇ ਦੇ ਉੱਤੇ ਛਿਲਕੜ ਨਹੀਂ ਹੁੰਦੀ ਉਹ ਤੁਸੀਂ ਖਾਣੀ ਆ। ਕਿਸੇ ਤਰ੍ਹਾਂ ਖਾਓ, ਉਹਨੂੰ ਕੁੱਟ ਕੇ ਚੂਰਨ ਜਿਹਾ ਬਣਾ ਕੇ ਖਾਓ, ਜਾਂ ਉਹਨੂੰ ਚਟਣੀ ਵਾਂਗੂ ਕੁੱਟ ਕੇ ਉਹਦਾ ਬਣਾ ਲਓ ਚੰਗੀ ਤਰ੍ਹਾਂ, ਉਹ ਤਾਂ ਖਾਓ। ਥੋੜੀ ਸਖਤ ਹੁੰਦੀ ਆ ਰੀਠੇ ਦੀ ਜਿਹੜੀ ਛਿਲਕੜ ਹੁੰਦੀ ਆ, ਉਹ ਖਾਣੀ ਆ। ਜੇ ਬਹੁਤ ਛਾਤੀ ਤੇ ਤੁਹਾਡੇ ਜੰਮਿਆ ਹੋਇਆ ਆ ਤੇ ਉਹ ਬਾਹਰ ਨਿਕਲ ਆਉਂਦਾ, ਖਤਮ ਹੋ ਜਾਂਦਾ ਆ, ਤੇ ਸਾਹ ਵੀ ਜਿਹੜਾ ਆ ਉਹ ਠੀਕ ਠਾਕ ਆਉਣਾ ਸ਼ੁਰੂ ਹੋ ਜਾਂਦਾ। ਕਈ ਵਾਰੀ ਸਾਹ ਜਿਹੜਾ ਹੈ ਸਾਡਾ ਫਿਰ ਠੀਕ ਨਹੀਂ ਹੁੰਦਾ, ਸਾਹ ਨੂੰ ਵੀ ਪ੍ਰੋਬਲਮ ਹੁੰਦੀ ਹੈ। ਤੁਹਾਨੂੰ ਪਤਾ ਹੈ ਕਿ ਛਾਤੀ ਤੇ ਜਦੋਂ ਕਾਫੀ ਰੇਸ਼ਾ ਜਿਹਾ ਜਮਾ ਹੋ ਜਾਵੇ ਤਾਂ ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀ ਆ, ਤੇ ਇਹ ਨਹੀਂ ਹੋਣੀ ਚਾਹੀਦੀ। ਅਸੀਂ ਲੈਨੇ ਆ ਅੱਕ, ਮਦਾਰ ਤੇ ਕੇਲੇ, 15 ਗ੍ਰਾਮ ਦੇਸੀ ਜਵੈਣ, 10 ਗ੍ਰਾਮ ਨੂੰ ਬਰੀਕ ਪੀਸ ਲੈਣਾ ਤੇ 25 ਗ੍ਰਾਮ ਗੁੜ ਮਿਲਾ ਕੇ ਕੁੱਟ ਕੇ ਤੇ ਤੁਸੀਂ 2-2 ਗ੍ਰਾਮ ਦੀਆਂ ਗੋਲੀਆਂ ਬਣਾ ਕੇ ਇਹ ਤੁਸੀਂ ਸ਼ਾਮ ਸਵੇਰੇ ਨਿਰਨੇ ਪੇਟ ਤੁਸੀਂ ਖਾਣੀ ਆ। ਸਾਹ ਦੇ ਰੋਗ ਅਤੇ ਖੰਘ ਦੂਰ ਹੋ ਜਾਂਦੀ ਆ। ਜੇ ਅਗਰ ਸਾਹ ਦਾ ਨਾਲ ਕਾਫੀ ਖੰਘ ਆ ਜਾਂਦੀ ਆ, ਉਹ ਜਿਹੜਾ ਰੋਗ ਹੀ ਹੁੰਦਾ ਇੱਕ ਕਿਸਮ ਦਾ, ਉਹ ਹੌਲੀ ਹੌਲੀ ਸਹਿਜੇ ਠੀਕ ਹੁੰਦਾ ਹੋ। ਅਸੀਂ ਲੈਣੇ ਹੁਣ ਹੋਰ ਕੀ ਲੈਨੇ ਆ ਆਪਾਂ, ਹਲਦੀ ਲੈਣੀ ਆ। ਆਪਾਂ ਹਲਦੀ ਲੈਣੀ 10 ਗ੍ਰਾਮ ਤੇ ਸੂਜੀ ਲੈਣੀ ਆ ਆਪਾਂ 2 ਗ੍ਰਾਮ, ਤੇ ਪੁਰਾਣਾ ਗੁੜ ਲੈਣਾ 180 ਗ੍ਰਾਮ। ਇਹਨਾਂ ਨੂੰ ਮਿਲਾ ਲੈਣਾ ਆ ਚੰਗੀ ਤਰ੍ਹਾਂ, ਤੇ ਇਹਦੀਆਂ ਵੀ ਬੇਰ ਵਾਂਗੂ ਗੋਲੀਆਂ ਵੱਟੋ, ਤੇ ਇੱਕ ਇੱਕ ਗੋਲੀ ਤੁਸੀਂ ਸ਼ਾਮ ਸਵੇਰੇ ਲਗਾਤਾਰ 40 ਦਿਨ ਤੱਕ ਲਓ। ਨਾਗਾ ਨਹੀਂ ਪਾਉਣਾ, 40 ਦਿਨ ਤੱਕ ਲਓ। ਇਹਨਾਂ ਤੁਹਾਨੂੰ ਬਹੁਤ ਸਾਰਾ ਫਰਕ ਪਊਗਾ। ਜਦੋਂ ਸਾਹ ਦਾ ਰੋਗ ਹੋ ਜਾਂਦਾ ਆ ਤਾਂ ਨਾਲ ਹੀ ਖੰਘ ਜਿਹੜੀ ਆ ਉਹ ਨਹੀਂ ਹਟਦੀ ਹੈਗੀ। ਇਹਨਾਂ ਤੁਹਾਨੂੰ ਬਹੁਤ ਸਾਰਾ ਆਰਾਮ ਮਿਲੂਗਾ। ਆਪਾਂ ਲੈਨੇ ਆ ਜੇ ਅਦਕਰ ਜੇ ਤੁਸੀਂ ਅਦਕਰ ਜਿਹੜੀ ਹੁੰਦੀ ਹੈ, ਇੱਕ ਤਾਂ ਹੁੰਦੀ ਹੈ ਨਾ ਬਾਲਾਂ ਵਾਲੀ, ਇੱਕ ਹੁੰਦੀ ਹੈ ਪਲੇਨ, ਪਰ ਉਹ ਜਦੋਂ ਤੁਸੀਂ ਕੱਟੋਗੇ ਤੁਹਾਨੂੰ ਪਤਾ ਲੱਗ ਜਾਣਾ ਆ। ਅਦਕਰ ਲੈਣੀ ਆ ਤੁਸੀਂ ਜਿਹੜੀ ਬਿਨਾ ਬਾਲਾਂ ਤੋਂ, ਤੇ ਉਹ ਵੀ ਤੁਸੀਂ ਇਲਾਇਚੀ ਦਾ ਚੂਰਨ, ਸ਼ਹਿਦ ਤੇ ਕੁਸਾ ਕਰ ਲੈਣਾ ਇਹਨੂੰ, ਥੋੜਾ ਜਿਹਾ ਚੀਜ਼ਾਂ ਨੂੰ ਕੱਢ ਕੇ, ਤੇ ਇਹ ਤੁਸੀਂ ਖਾਓ ਤੇ ਖੰਘ ਜਿਹੜੀ ਹੌਲੀ ਹੌਲੀ ਮਿਟ ਜਾਊਗੀ। ਇਹਨਾਂ ਤੁਹਾਨੂੰ ਬਹੁਤ ਸਾਰਾ ਆਰਾਮ ਮਿਲੂਗਾ। ਨਿੰਮ ਦਾ ਤੇਲ ਜਿਹੜਾ ਆ ਉਹ ਵੀ ਤੁਸੀਂ 10 ਬੂੰਦਾਂ ਜਿਹੜੀਆਂ ਨਾ, ਉਹ 10 ਬੂੰਦਾਂ ਲੈਣੀਆਂ ਤੁਸੀਂ, ਤੇ ਉੱਪਰੋਂ ਤੁਸੀਂ ਥੋੜਾ ਜਿਹਾ ਲੈਣਾ ਆ ਪਾਣੀ। ਇਹਨਾਂ ਤੁਹਾਨੂੰ ਬਹੁਤ ਸਾਰਾ ਆਰਾਮ ਮਿਲੂਗਾ। ਨਿੰਮ ਦਾ ਤੇਲ ਥੋੜਾ ਕੌੜਾ